ਇੱਕ ਮੌਲਵੀ ਸਾਹਿਬ ਤਕਰੀਰ ਕਰ ਰਹੇ ਹਨ ਜਨਾਬ, ਅੱਛਾ, ਅਤੇ ਬਿਸਮਿਲ੍ਲਾ ਸ਼ਰੀਫ ਦੀ ਫਜ਼ੀਲਤ ਦੱਸ ਰਹੇ ਹਾਂ। ਉਹਨਾਂ ਆਖਿਆ ਮੁਸਲਮਾਨੋ, ਬੰਦਾ ਦਰਿਆ 'ਤੇ ਵਗ ਜਾਵੇ ਅਤੇ ਪੜ੍ਹੇ ਬਿਸਮਿਲ੍ਲਾ ਰਹਿਮਾਨ ਰਹੀਮ, ਆਪਣਾ ਕਦਮ ਰੱਖੇ ਪਾਣੀ ਦੇ ਵਿੱਚ ਅਤੇ ਇੰਜ ਟੁਰਦਾ ਵੰਜੇ ਪਾਣੀ 'ਤੇ, ਇੰਜ ਟੁਰ ਸੀ ਜਿਵੇਂ ਜ਼ਮੀਨ 'ਤੇ ਬੰਦਾ ਟੁਰਦਾ। ਅੱਛਾ, ਦੂਈ ਮਣ 'ਤੇ ਵੰਜ ਕੇ ਜੁੱਤੀ ਛੰਡੇ ਸੀ, ਵਿੱਚੋਂ ਦੌੜ ਨਿਕਲ ਸੀ। ਇਤਨੀ ਤਾਕਤ ਹੈ ਬਿਸਮਿਲ੍ਲਾ ਰਹਿਮਾਨ ਰਹੀਮ। ਉਹ ਇੱਕ ਅਯਾੜੀ ਬੱਕਰੀਆਂ 'ਚ ਰਹਿੰਦਾ ਵਧਾਈ, ਉਸ ਸੁਣ ਲਿਆ। ਅੱਛਾ, ਉਸ ਆਖਿਆ ਤਾਂ ਕੰਮ ਹੀ ਸੌਖਾ, ਉਹ ਮੈਂ ਜੋ 5-6 ਮੀਲ ਸਫ਼ਰ ਕਰਕੇ ਵਜਨਾ ਪੁਲ ਦੇ ਉੱਤੋਂ ਬੱਕਰੀਆਂ ਲੈ ਕੇ ਆਉਣਾ, ਇਹ ਤਾਂ ਕੰਮ ਹੀ ਸੌਖਾ, ਇੱਥੋਂ ਸਿੱਧਾ ਗਿਆ ਅਤੇ ਸਿੱਧਾ ਆਇਆ। ਅਯਾੜੀ ਬੱਕਰੀਆਂ ਲਈਆਂ, ਅੱਪੜ ਗਿਆ ਦਰਿਆ ਦੀ ਮਣ 'ਤੇ, ਪੜ੍ਹੇ ਉਸ ਬਿਸਮਿਲ੍ਲਾ ਰਹਿਮਾਨ ਰਹੀਮ, ਇੰਜ ਕਦਮ ਜੋ ਰੱਖਿਆ ਨਾ, ਇੰਜ ਟੁਰਦਾ ਗਿਆ ਜਿਵੇਂ ਜ਼ਮੀਨ 'ਤੇ ਬੰਦਾ ਟੁਰਦਾ, ਬੱਕਰੀਆਂ ਹੀ ਨਾਲ ਕ੍ਰਾਸ ਕਰ ਗਿਆ ਦਰਿਆ। ਸਾਰਾ ਦਿਨ ਬੱਕਰੀਆਂ ਚਰਾਈਆਂ, ਸ਼ਾਮੀ ਪੜ੍ਹੀ ਬਿਸਮਿਲ੍ਲਾ ਰਹਿਮਾਨ ਰਹੀਮ ਬੱਕਰੀਆਂ ਲੈ ਕੇ ਇੱਧੇ। ਅਯਾੜੀ ਬੜਾ ਖੁਸ਼, ਇਤਨਾ ਮੈਨੂੰ ਸਫ਼ਰ ਕਰਨਾ ਪੈਂਦਾ, ਇਹ ਤਾਂ ਕੰਮ ਹੀ ਕੋਈ ਨਹੀਂ, ਬਸ ਸੁਬਾਹ ਅਯਾੜੀ ਵੰਝੇ ਸ਼ਾਮੀ ਆਵੇ, ਸੁਬਾਹ ਵੰਝੇ ਸ਼ਾਮੀ ਆਵੇ। ਇੱਕ ਬੰਦੇ ਵੇਖ ਲਿਆ ਉਹਨੇ, ਉਸ ਵੰਝ ਕੇ ਅਤੇ ਉਹ ਮੌਲਵੀ ਸਾਹਿਬ ਨੂੰ ਦੱਸਿਆ। ਉਸ ਆਖਿਆ ਉਹ ਜਿਹੜਾ ਅਯਾੜੀ ਨਹੀਂ ਫਲਾਣਾ, ਉਸ ਆਖਿਆ ਹਾਂ। ਉਸ ਆਖਿਆ ਉਹਦੇ ਕੋਲ ਕੋਈ ਅਮਲ ਹੈ, ਉਹ ਤਾਂ ਕੋਈ ਪਹੁੰਚੀ ਹੋਈ ਹਸਤੀ। ਉਸ ਆਖਿਆ ਉਹ ਕਿਵੇਂ? ਉਸ ਆਖਿਆ ਇੰਜ ਬੱਕਰੀਆਂ ਲੈ ਕੇ ਦੇ ਪਾਣੀ ਦੇ ਉੱਤੇ ਇੰਜ ਟੁਰਦਾ, ਵਹਿੰਦਾ ਅਤੇ ਵਾਪਸ ਆ ਵਹਿੰਦਾ, ਸੁਬਾਹ ਵਹਿੰਦਾ ਸ਼ਾਮੀ ਆ ਵਹਿੰਦਾ। ਮੌਲਵੀ ਆਖਿਆ ਇਹ ਹੋ ਹੀ ਨਹੀਂ ਸਕਦਾ, ਤੂੰ ਝੂਠ ਬੋਲੇ ਨਾ, ਇੰਜ ਕਦੀ ਹੋਇਆ ਵੀ ਪਾਣੀ ਦੇ ਉੱਤੇ ਬੰਦਾ ਟੁਰੇ? ਉਸ ਆਖਿਆ ਮੌਲਵੀ ਸਾਹਿਬ, ਸੁਬਾਹ ਤੁਸੀਂ ਮੇਰੇ ਨਾਲ ਲਵਿਆ, ਮੈਂ ਤੁਹਾਨੂੰ ਵਿਖਾਈ ਸਾਂ। ਠੀਕ ਹੈ, ਸੁਬਾਹ ਜਨਾਬ ਉਹ ਮੌਲਵੀ ਨੂੰ ਲੈ ਕੇ ਉਹ ਬੰਦਾ ਆ ਗਿਆ ਉੱਥੇ ਦਰਿਆ ਦੀ ਮਾਣ 'ਤੇ, ਲੁੱਕ ਕੇ ਬਹਿ ਰਹੇ ਵੇਖਣ 'ਤੇ ਅਯਾੜੀ ਬੱਕਰੀਆਂ ਲਈ ਆਉਂਦਾ। ਦਰਿਆ ਦੀ ਮਾਣ 'ਤੇ ਆਇਆ ਅਯਾੜੀ, ਇੰਜ ਬੱਕਰੀਆਂ ਵੀ ਉਹਦੀਆਂ ਅਤੇ ਉਹ ਆਪ ਵੀ ਪਾਣੀ ਦੇ ਉੱਤੇ ਇੰਜ ਟੁਰਦੇ ਹੋਏ, ਦਰਿਆ ਕ੍ਰਾਸ ਕਰ ਲਿਆ। ਮੌਲਵੀ ਹੈਰਾਨ ਪਰੇਸ਼ਾਨ, ਸੱਚਾ ਠੀਕ। ਸ਼ਾਮੀ ਮੌਲਵੀ ਸਾਹਿਬ ਅਯਾੜੀ ਦੇ ਘਰ ਵਗ ਗਏ। ਉਸ ਆਖਿਆ ਯਾਰ ਗੱਲ ਇਹ, ਮੈਂ ਅੱਖੀ ਨਾਲ ਡਿੱਠਾ, ਤੂੰ ਤਾਂ ਪਾਣੀ 'ਚ ਬੁੱਢਦਾ ਹੀ ਨੂੰ, ਤੇਰੇ ਕੋਲ ਕਿਹੜਾ ਅਮਲ ਹੈ? ਤੂੰ ਕੀ ਕੀਤਾ ਮੈਨੂੰ ਹੀ ਦੱਸ, ਕੋਈ ਚਿੱਲਾ ਕੱਟ ਜਾਈ ਕਿ ਕੀਤਾ ਮੈਨੂੰ ਹੀ ਦੱਸ, ਮੈਂ ਹੀ ਕਰੇਨਾ। ਉਸ ਆਖਿਆ ਵਾਹ ਮੌਲਵੀ ਸਾਹਿਬ, ਉਹ ਤੁਸਾਂ ਤਾਂ ਤਕਰੀਰ ਕੀਤੀ ਆਏ ਵੀ ਬਿਸਮਿਲ੍ਲਾ ਰਹਿਮਾਨ ਰਹੀਮ ਪੜ੍ਹ ਕੇ ਵੜ ਜਾਓ ਤਾਂ ਬੁੱਢਸੋ ਨਹੀਂ, ਅਤੇ ਉਹ ਮੈਂ ਪੜ੍ਹਨਾ। ਮੌਲਵੀ ਆਖਿਆ ਅੱਛਾ। ਉਸ ਆਖਿਆ ਹਾਂ। ਮੌਲਵੀ ਸੋਚਿਆ, ਉਸ ਆਖਿਆ ਪਤਾ ਨਹੀਂ ਕਿਵੇਂ ਪੜ੍ਹਦੋ ਸੀ, ਕਿਵੇਂ ਨਾ ਪੜ੍ਹਦੋ ਸੀ, ਅਤੇ ਮੈਂ ਤਾਂ ਹਾਫਿਜ਼ ਕੁਰਾਨ ਹਾਂ, ਲਿਹਾਜ਼ਾ ਮੈਂ ਜਿਹੜਾ ਨਾ ਖੁਦ ਇਹ ਤਜਰਬਾ ਕਰੇਗਾ, ਇਹਨੂੰ ਮੈਂ ਦੱਸਿਆ ਹੈ, ਇਹ ਕਾਮਯਾਬ ਹੋ ਗਿਆ, ਮੈਂ ਖੁਦ ਤਜਰਬਾ। ਬਸ ਸ਼ਾਗਿਰਦਾਂ ਨੂੰ ਲੈ ਲਿਆ ਨਾਲ, ਅਤੇ ਇੱਕ ਲੈ ਲਿਆ ਰੱਸਾ ਬੜਾ ਲੰਮਾ, ਅਤੇ ਆ ਗਿਆ ਉੱਥੇ ਦਰਿਆ ਦੀ ਮਾਣ 'ਤੇ। ਮੌਲਵੀ ਸਾਹਿਬ ਲੱਕ ਨਾਲ ਰੱਸਾ ਬੰਨ੍ਹ ਕੇ ਸ਼ਾਗਿਰਦਾਂ ਨੂੰ ਫਦਾ ਦਿੱਤਾ, ਅਤੇ ਮੈਂ ਵੜਦਾ ਪਿਆ ਵਿੱਚ, ਅਗਰ ਮੈਂ ਬੁੱਢਣ ਲੱਗਾਂ ਮੈਨੂੰ ਤੁਸਾਂ ਜਿਹੜਾ ਨਾ ਛੇਕ ਲਵਿਆ। ਬਸ ਉਸ ਪੜ੍ਹਿਆ ਬਿਸਮਿਲ੍ਲਾ ਰਹਿਮਾਨ ਰਹੀਮ, ਜਾਂ ਕਦਮ ਰੱਖਿਆ ਮੌਲਵੀ ਤਲੇ, ਹੁਣ ਤਾਂ ਗੋਤੇ ਆਉਣ ਲੱਗ ਗਏ। ਪਰ ਜਿਹੜੇ 5-7 ਗੋਤੇ ਆ ਗਏ ਨਾ, ਸ਼ਾਗਿਰਦਾਂ ਛੇਕ ਕੇ ਰੱਸਾ ਬਾਹਰ ਕੱਢਿਆ, ਮੌਲਵੀ ਆ ਗਿਆ ਵੀ ਇਹ ਉਸੇ ਦਾ ਕੰਮ। ਯਕੀਨ ਦੇ ਬੇੜੇ ਪਾਰ ਹੁੰਦੇ ਨੇ, ਅਯਾੜੀ ਨੂੰ ਹਾਈ ਯਕੀਨ, ਉਹ ਕਾਮਯਾਬ ਹੋ ਗਿਆ। ਮੌਲਵੀ ਨੂੰ ਯਕੀਨ ਕੋਈ ਨਾ, ਹੋ ਸਕਦਾ ਮੈਂ ਬੁੱਢ ਬੰਜਾ, ਗੱਲ ਭਾਵੇਂ ਉਹਦੀ ਆਪਣੀ ਦੱਸੀ ਹੋਈ ਆਏ, ਲੇਕਿਨ ਉਸਨੂੰ ਯਕੀਨ ਕੋਈ ਨਾ, ਇਸ ਵਾਸਤੇ ਉਹ ਬੁੱਢਣ ਲੱਗ ਗਿਆ। ਯਕੀਨ ਦੇ ਬੇੜੇ
ਪਾਰ ਹੁੰਦੇ। ਬੜੀ ਮਿਹਰਬਾਨੀ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋ ਸੀ। ਅਗਰ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਆ। ਹਮੇਸ਼ਾ ਵਸਦੇ ਰਹੋ। ਵਸਲਾਂ।